लोक इंसाफ पार्टी ने किया चुग निवास घेरने का प्रयास, पुलिस ने निवास से पीछे ही कार्यकर्ताओं को रोका। 3 कृषि कानूनों के विरोध में भाजपा नेताओं को जगाने आए हैं, कहा सिमरजीत सिंह बैंस ने। मोदी को भी दी चेतावनी। लोक इंसाफ पार्टी के अध्यक्ष सिमरजीत सिंह बैंस के नेतृत्व में आज भाजपा के राष्ट्रीय महासचिव तरुण चुग के निवास स्थान को घेरने का प्रयास किया गया, लेकिन पुलिस ने चुग निवास से कुछ दूरी पर ही प्रदर्शनकारियों को रोक दिया, जिसके बाद प्रदर्शनकारियों ने वही प्रदर्शन करना शुरू कर दिया। बैंस ने कहा कि 25 साल भाजपा के साथ रहे अकाली दल ने अब उनका साथ छोड़ दिया है। लोक इंसाफ पार्टी भाजपा के नेताओं की आत्मा को जगाने के लिए आज तरुण चुग के निवास स्थान पर प्रदर्शन कर रही है। उन्होंने 3 कृषि कानूनों को किसान खेत मजदूर ही नहीं बल्कि खेतीबाड़ी आधार पर सारा सिस्टम तबाह होने की बात कही। मोदी को चेतावनी देते हुए बैंस ने कहा कि वह डरने वाले नहीं है। 3 कृषि कानूनों पर कैप्टन अमरिंदर सिंह और केजरीवाल पर तंज कसते हुए बैंस ने कहा कि दोनों मुख्यमंत्री केवल दिखावा ही कर रहे हैं। लोक इंसाफ पार्टी का अज तीजा प्रोग्राम हैगा, तरुण चुग जिहड़े बीजेपी ते आरएसएस दे सीनियर लीडर आ, उन्हां दी सुती हुई आत्मा नूं जगाउण वास्ते उह खेती सुधारां दे नाम दे उत्ते नवां कानून जिहड़ा पंजाब लई मौत दे वरंट आ, डैथ वरंट आ, उस कानून दी कापी नूं साड़ के सुआह करन वास्ते, क्योंकि एनडीए दे विचों 25 साल अपना घर ते कोठा भरन तों बाद पंजाब दे हत्थ वढ के देण वाला टब्बर अकाली दल बादल परिवार एनडीए दे विचों आउट हो गया, ते हुण केंद्र दे अंदर कस्टोडियनशिप पंजाब दी बीजेपी दी लीडरशिप कोल आ, जिहड़े पंजाब दे आगू साहिबान बीजेपी दे। सो असीं इहनां बीजेपी दे पंजाब लीडरां दी आत्मा नूं जगाउण वास्ते ਇਹ ਪ੍ਰੋਗਰਾਮ ਰੱਖਿਆ ਵੀ ਇਹਨਾਂ ਨੂੰ ਜਾ ਕੇ ਬੇਨਤੀ ਕਰੀਏ, ਇਹਨਾਂ ਦੀ ਆਤਮਾ ਨੂੰ ਜਗਾਈਏ, ਇਹਨਾਂ ਨੂੰ ਹਲੂਣਾ ਦਈਏ, ਪ੍ਰਾਊਡ ਟੂ ਬੀ ਪੰਜਾਬੀ, ਕਿ ਤੁਸੀਂ ਪੰਜਾਬ ਦੇ ਜੰਮ ਪਲ ਹੋ। ਅੱਜ ਮੋਦੀ ਨੇ ਪੰਜਾਬ ਦੀ ਆਰਥਿਕਤਾ ਨੂੰ ਤਬਾਹ ਕਰਨ ਵਾਸਤੇ ਮੋਦੀ ਦੀ ਗਵਰਨਮੈਂਟ ਨੇ ਜਿਹੜਾ ਖੇਤੀ ਸੁਧਾਰ ਨਵਾਂ ਕਾਨੂੰਨ ਬਣਾਇਆ, ਜਾ ਕੇ ਸਹੀ ਪੱਖ ਤੇ ਤਸਵੀਰ ਪੇਸ਼ ਕਰੋ ਕਿ ਇਸ ਨਵੇਂ ਕਾਨੂੰਨ ਦੇ ਨਾਲ ਇਕੱਲਾ ਕਿਸਾਨ ਤੇ ਖੇਤ ਮਜ਼ਦੂਰ ਨਹੀਂ, ਇਹਦੇ ਨਾਲ ਸਾਡੀ ਐਗਰੀਕਲਚਰ ਬੇਸਡ ਇਕਨੋਮੀ, ਖੇਤੀਬਾੜੀ ਆਧਾਰਿਤ ਸਾਡਾ ਅਰਥਚਾਰਾ ਉਹ ਤਬਾਹ ਹੋ ਜਾਣਾ। ਸੋ ਅੱਜ ਅਫਸੋਸ ਆ ਕਿ ਇੱਕ ਪਾਸੇ ਮੋਦੀ ਸਰਕਾਰ ਕੇਂਦਰ ਦੀ ਗਵਰਨਮੈਂਟ ਕਿਸਾਨਾਂ ਨੂੰ ਗੱਲਬਾਤ ਲਈ ਸੱਦਾ ਦੇ ਰਹੀ ਹੈ 14 ਤਰੀਕ ਨੂੰ ਆ ਜਾਓ, ਅਤੇ ਦੂਜੇ ਪਾਸੇ ਅੱਜ ਮੁੱਖ ਪੰਨੇ ਦੇ ਉੱਤੇ ਮੋਦੀ ਸਾਹਿਬ ਦੀ ਧਮਕੀ ਹੈ ਕਿ ਕਿਸਾਨਾਂ ਦੇ ਨਾਲ ਜਿਹੜੇ ਅਪੋਜੀਸ਼ਨ ਲੀਡਰ ਕਿਸਾਨਾਂ ਨੂੰ ਹਮਾਇਤ ਕਰਦੇ ਆ ਉਹ ਆਪਣੇ ਘਰਾਂ 'ਚ ਵੜ ਜਾਣ। ਮੋਦੀ ਸਾਹਿਬ, ਅਸੀਂ ਆਟੇ ਦੇ ਦੀਵੇ ਨਹੀਂ ਕਿ ਜੇ ਬਾਹਰਿਆਂ 'ਤੇ ਕੌਏ ਚੱਕ ਕੇ ਲੈ ਜਾਣ, ਜੇ ਅੰਦਰਿਆਂ 'ਤੇ ਚੂਹੇ ਚੱਕ ਕੇ ਲੈ ਜਾਣ। ਔਰ ਮੇਰੀ ਕਿਸਾਨ ਲੀਡਰਸ ਨੂੰ ਬੇਨਤੀ ਹੈ ਕਿ ਅੱਜ ਦੀ ਮੋਦੀ ਸਾਹਿਬ ਦੀ ਸਟੇਟਮੈਂਟ ਨੇ ਸਾਰਾ ਕੁਝ ਸਾਫ਼ ਅਤੇ ਸਪਸ਼ਟ ਕਰ ਦਿੱਤਾ ਹੈ। ਉਹ ਲੀਡਰ, ਉਹ ਕਿਸਾਨ ਯੂਨੀਅਨਾਂ ਦੇ ਆਗੂ ਸਾਹਿਬਾਨ ਜਿਹੜੇ ਕੇਂਦਰ ਦੇ ਨਾਲ ਮੀਟਿੰਗ ਦੇ ਵਿੱਚ ਜਾਣਗੇ, ਪਾੜੋ 'ਤੇ ਰਾਜ ਕਰੋ, ਇਹ ਕਿਸਾਨ ਅੰਦੋਲਨ ਨੂੰ ਕਮਜ਼ੋਰ ਕਰਨ ਲਈ, ਤਾਰ ਪੀਡੋ ਕਰਨ ਲਈ, ਕਿਸਾਨ ਯੂਨੀਅਨਾਂ ਦੇ ਵਿੱਚ ਤਰੇੜ ਪਾਉਣ ਵਾਸਤੇ ਜਿੱਥੇ ਮੋਦੀ ਸਰਕਾਰ ਪੱਬਾਂ ਭਾ ਰਿਹਾ, ਉੱਥੇ ਕੈਪਟਨ ਅਮਰਿੰਦਰ ਸਿੰਘ ਵੀ ਸਾਥੀ ਬਣਿਆ ਹੋਇਆ। ਕੈਪਟਨ ਅਮਰਿੰਦਰ ਸਿੰਘ ਨੂੰ ਕਿਸਾਨਾਂ ਨੇ ਅਪੀਲ ਕੀਤੀ ਵੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਕਾਲ ਕਰਕੇ ਜਿਹੜਾ ਖੇਤੀ ਸੁਧਾਰ ਕਾਨੂੰਨ ਕੁਹਾੜੇ ਦੀ ਧਾਰ ਹੈ ਉਹਨੂੰ ਖੁੰਡਾ ਕਰਨ ਵਾਸਤੇ ਤੁਰੰਤ ਸੈਸ਼ਨ ਸੱਦੋ। ਮੈਂ ਸੁਝਾਅ ਭੇਜੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਅਸੈਂਬਲੀ ਦੇ ਅੰਦਰ ਨਵਾਂ ਕਾਨੂੰਨ ਬਣਾਉਣ ਵਾਸਤੇ ਵੀ, ਕੈਪਟਨ ਸਾਹਿਬ ਤੁਸੀਂ ਅਸੈਂਬਲੀ ਦਾ ਸੈਸ਼ਨ ਕਾਲ ਕਰਕੇ ਇਸ ਮੁੱਦੇ ਦੇ ਉੱਤੇ ਬਹਿਸ ਕਰੋ ਕਿ ਪੰਜਾਬ ਦੇ ਵਿੱਚੋਂ ਕੋਈ ਪ੍ਰਾਈਵੇਟ ਪਲੇਅਰ ਅਡਾਨੀ ਹੋਵੇ ਅੰਬਾਨੀ ਹੋਵੇ MSP ਤੋਂ ਥੱਲੇ ਇੱਕ ਪੈਸਾ ਜੇ ਖਰੀਦ ਕਰਦਾ ਤੇ ਗੈਰ ਜ਼ਮਾਨਤੀ ਧਰਾਵਾਂ ਤਹਿਤ FIR ਦਰਜ ਕਰਕੇ ਜੇਲ੍ਹ ਦੇ ਵਿੱਚ, ਜਿਹਦੇ ਕੋਲੇ ਡੋਮੀਸਾਈਲ ਪੰਜਾਬ ਦਾ ਨਹੀਂ, ਮਤਲਬ ਕਿ ਪੰਜਾਬ ਦਾ ਵਾਸੀ ਨਹੀਂ, ਉਹ ਖੇਤੀਬਾੜੀ ਦੀ ਜ਼ਮੀਨ ਨਾ ਪੰਜਾਬ ਦੇ ਅੰਦਰ ਖਰੀਦ ਸਕੇ, ਤੇ ਉਹ ਲੋਕ ਜਿਹੜੇ ਕਿਸਾਨ ਦੀ ਜਿਣਸ ਅਨਾਜ ਸਸਤਾ ਖਰੀਦ ਕੇ ਲੋਕਾਂ ਨੂੰ ਮਹਿੰਗਾ ਵੇਚਣ ਦੇ ਮਨਸੂਬੇ ਨਾਲ ਪੰਜਾਬ ਦੇ ਅੰਦਰ ਮੋਦੀ ਤੋਂ ਇੱਕ ਕਾਨੂੰਨ ਬਣਾ ਕੇ ਲੈ ਕੇ ਆਏ ਆ, ਪੰਜਾਬ ਦੇ ਅੰਦਰ ਨਵਾਂ ਕਾਨੂੰਨ ਕਿ ਖਰੀਦਿਆ ਕੀ ਭਾਅ ਅਤੇ ਵੇਚਿਆ ਕੀ ਭਾਅ, ਮਤਲਬ ਕਿ ਜਿਹੜਾ ਰੇਟ ਫਿਕਸਿੰਗ ਮਾਫੀਆ ਆਉਣ ਵਾਲੇ ਦਿਨਾਂ ਦੇ ਵਿੱਚ ਬਣਨ ਦੇ ਸਾਰ ਆ, ਉਹਦੇ 'ਤੇ ਲਗਾਮ ਲਗਾਈ ਜਾ ਸਕੇ। ਪਰ ਕੈਪਟਨ ਅਮਰਿੰਦਰ ਸਿੰਘ ਦਰਕਨਾਰ ਕਰ ਗਏ ਕਿਸਾਨਾਂ ਦੀ ਮੰਗ ਨੂੰ, ਉਹ ਕਹਿੰਦੇ ਮੇਰੇ ਉੱਤੇ ਕਿਸੇ ਦਾ ਦਬਾਅ ਨਹੀਂ। ਕੈਪਟਨ ਸਾਹਿਬ, ਅਫਸੋਸ ਆ, ਤੁਸੀਂ ਅੱਜ ਵੀ ਆਪਣੇ ਆਪ ਨੂੰ ਰਾਜਾ ਸਮਝਦੇ ਹੋ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਸੀਂ ਰਾਣੀ ਦੇ ਪੇਟ ਦੇ ਗਰਭ ਦੇ ਵਿੱਚੋਂ ਪੈਦਾ ਹੋਏ ਰਾਜੇ ਮੁੱਖ ਮੰਤਰੀ ਨਹੀਂ,
इमादन पेटी के गर्भ के पैदा होया मुख्यमंत्री उन्होंने सूबे के लोग वोटर ये गल कह सकते हैं कि जिहड़ा असेंबली के अधिकार वोट पा के सरकार बना के असी तुहानू दिता है अज उस अधिकार उस ताकत की वरतों करन दा समय।